ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਈ। ਕੀ ਹਾਲ ਹੈ ਤੁਹਾਡਾ? ਠੀਕ ਠਾਕ। ਸਰਦੀਆਂ ਦੀ ਤਿਆਰੀ ਕਰਦੇ ਲੱਗਦੇ ਆ। ਹਾਂ ਸਰਦੀਆਂ ਦੀ ਤਿਆਰੀ ਕਰਦੇ ਹਾਂ, ਸਰਦੀਆਂ ਨੇੜੇ ਆ ਗਈਆਂ। ਅੱਛਾ ਅੱਛਾ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ। ਮੈਂ ਨਾ ਰਣਜੀਤ ਕੌਰ। ਠੀਕ ਹੈ, ਮੈਂ ਆਈ ਸੀ ਸ਼ਹਿਰ ਖੰਨਾ ਦੇ ਨਾਲੇ ਤੁਹਾਡੇ ਪਿੰਡ ਮਾਜਰਾ ਰੋਡ ਤੇ ਫਿਰ ਮੈਂ ਸੋਚਿਆ ਵੀ ਜਾਂਦੇ ਜਾਂਦੇ ਤੁਹਾਡੇ ਤੋਂ ਕੋਈ ਦੇਸੀ ਨੁਸਖਾ ਹੀ ਸੁਣ ਲਵਾਂ। ਹਾਂ ਜ਼ਰੂਰ ਭਾਈ, ਧੰਨਵਾਦ। ਫਿਰ ਤੁਸੀਂ ਕਿਹੜਾ ਨੁਸਖਾ ਦੱਸੋਗੇ? ਅਸੀਂ ਹਿਚਕੀਆਂ ਬਾਰੇ ਨੁਸਖਾ ਦੱਸ ਦਾਂਗੇ। ਆਪਦਾ ਹਿਚਕੀ ਬਾਰੇ ਇਹ ਨੁਸਖਾ ਵੀ ਇੱਕ ਤਾਂ ਲੈ ਲੈਣੇ ਨੇ ਔਲੇ, ਇੱਕ ਲੈ ਲੈਣੇ ਨੇ ਮਗਾਂ, ਇੱਕ ਲੈ ਲੈਣੇ ਸੁੰਡ, ਇੱਕ ਮਿਸਰੀ। ਠੀਕ ਹੈ। ਇਹਨਾਂ ਨੂੰ ਪੀਸ ਲੈਣਾ, ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਫਿਰ ਆਪਾਂ ਨੇ ਆਪਦਾ ਸ਼ਹਿਦ ਦੇ ਨਾਲ ਲੈ ਲੈਣਾ, ਇੱਕ ਚਮਚਾ ਸ਼ਹਿਦ ਦਾ, ਇੱਕ ਅੱਧਾ ਚਮਚਾ ਉਹ ਪਾਊਡਰ ਦਾ, 3 ਡੰਗ ਲੈ ਲੈਣਾ ਦਿਹਾੜੀ 'ਚ ਦੀ। ਇਹਦੇ ਨਾਲ ਹਿਚਕੀ ਹਟ ਜਾਊਗੀ? ਠੀਕ ਹੈ ਚਾਚੀ ਜੀ, ਤੁਸੀਂ ਇੰਨਾ ਵਧੀਆ ਨੁਸਖਾ ਦੱਸਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ ਤੁਹਾਡਾ ਵੀ ਧੰਨਵਾਦ ਸਾਡੇ ਪਿੰਡ ਆਉਣ ਤੇ। ਅੱਛਾ ਤੁਸੀਂ ਹੁਣ ਸਿਲਾਈਆਂ ਬੁਣੋ ਤੇ ਮੈਂ ਚੱਲਦੀ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ। ਚੈਨਲ ਪੰਜਾਬ, ਸ਼ਾਨ ਪੰਜਾਬ ਦੀ।